ਦੇਖਣਾ ਬਿਲਕੁਲ ਦਿਹਾ ਦਾ ਇਲਾਕਾ ਸੱਚੇ ਸਾਡੇ ਘਰ ਆਂਬ ਦਾ ਬਾਗ ਇਹਨੋ ਨਾ ਇਹ ਕੋਈ ਪਥਰੀਲੀ ਕਮਾਨ ਦੇ ਫਸਲ ਲੈ ਘਿਰਾਂ ਬਧਿਆ ਹਣਾਂ ਔਰ ਬਿਲਾਲਾ ਯੂਟਿਊਬਰ ਕੀ ਹੈ ਅਸਲਾਮ ਅਲੈਕਮ ਦੋਸਤੋ ਕੀ ਹਾਲ ਚਾਲ ਠੀਕ ਹੋ ਸਿਹਤ ਪੇ ਠੀਕ ਹੈ ਉਮੀਦ ਹੈ ਦੋਸਤੋ ਤੁਸੀਂ ਖੈਰ ਖੈਰ ਨਾਲ ਦੋਸਤੋ ਦੋਸਤੋ ਮੇਰਾ ਨਾਮ ਹੈ ਮੁਹੰਮਦ ਕਾਸ਼ਫ ਤੇ ਤੁਸੀਂ ਯੂਟਿਊਬ ਚੈਨਲ ਲੈ ਦੇ ਪਏ ਸਰਾਇਕ ਕੀ ਵਿਲਾਗ ਦੋਸਤੋ ਅੱਜ ਦੀ ਮੇਰੀ ਵੀਡੀਓ ਇਹ ਹੈ ਕਿ ਮੈਂ ਆਪ ਤੁਹਾਨੂੰ ਕੋ ਆਪਣਾ ਘਰ ਦੇ ਨਾਲ ਨਾਲ ਦਾ ਇਲਾਕਾ ਜਿਹੜਾ ਹੈ ਆਪਣਾ ਦਿਹਾਤ ਦਿਖਾਵਾਂ ਤੇ ਦੋਸਤੋ ਵੀਡੀਓ ਬਿਲਾ ਤਾਖੀਰ ਸਟਾਰਟ ਕਰਨਾ ਪਿਆ ਹੈ ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਹੋ ਤਾਂ ਘੰਟੇ ਦੇ ਬਟਨ ਨੂੰ ਜ਼ਰੂਰ ਦਬਾਓ ਸੋ ਨਿਆ ਵੀਡੀਓ ਦੇਖਣ ਕੇ ਤਾਂ ਤੇ ਅਗਰ ਵੀਡੀਓ ਚੰਗੀ ਲੱਗੇ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰੇ ਸੋ ਦੋਸਤੋ ਇਹ ਦੇਖਣਾ ਬਿਲਕੁਲ ਦਿਹਾਤ ਦਾ ਇਲਾਕਾ ਹੈ ਸਾਡਾ ਇਹ ਦੇਖਣਾ ਕੱਚੇ ਸਾਡੇ ਘਰ ਕੱਚੇ ਜ਼ਮੀਨਾਂ ਸਾਰੇ ਸਰਸਬਜ਼ ਇਲਾਕਾ ਇਹ ਅੰਬ ਦਾ ਬਾਗ ਬਿਲਕੁਲ VIP ਇਲਾਕਾ ਹੈ ਦੋਸਤੋ ਪੁਰਸਕੂਨ ਇਲਾਕਾ ਹੈ ਸੀਰੀਅਸਲੀ ਦੋਸਤੋ ਇੱਥੇ ਸਾਨੂੰ ਇੱਕ ਬਹੁਤ ਸਾਰਾ ਮਜ਼ਾ ਆਉਣ ਲੇਕਿਨ ਜਿਹੜੀ ਇੱਕ ਅਫਸੋਸ ਦੀ ਗੱਲ ਹੈ ਉਹ ਤੁਹਾਨੂੰ ਮੈਂ ਦੱਸਾਂਗੀ ਇੱਥਾਂ ਸਾਨੂੰ ਲੂਹ ਵਾਲੀ ਦਰਿਆ ਸਿੰਧ ਢਵਾ ਹੈ ਦਰਿਆ ਸਿੰਧ ਬਿਲਕੁਲ ਸਾਡੇ ਕਰੀਬ ਹੈ ਔਰ ਮਗਰਬ ਹੈ ਤਕਰੀਬਨ ਇਵੇਂ ਅੱਧਾ ਕਿਲੋਮੀਟਰ ਸਮਝੋ ਅੱਧਾ ਕਿਲੋਮੀਟਰ ਦੂਰ ਹੈ ਸਾਡੇ ਕੋਲ ਦਰਿਆ ਸਿੰਧ ਦੋਸਤੋ ਸਰ ਜੇ ਮਿੱਟੀ ਦੇ ਕਿਨੋ ਨਾ ਇਹ ਕੋਈ ਪਥਰੀਲੀ ਹੈ ਨਾ ਇਹ ਕੋਈ ਰੱਤੀ ਜਿਵੇਂ ਇੱਕ ਇਹਦੇ ਵਾਲੀ ਹੋਣੀ ਹੈ ਉਹ ਤੁਹਾਨੂੰ ਦੱਸਾਂ ਮੈਂ ਜਿੱਥਾ ਯਾਨੀ ਕਿ ਕਾਸ਼ਤਕਾਰੀ ਨਹੀਂ ਥੀ ਬਿਲਕੁਲ VIP ਹੈ ਨਾ ਇਹ ਕੋਈ ਪਥਰੀਲੀ ਹੈ ਔਰ ਨਾ ਇਹ ਕੋਈ ਸਹਿਮੋ ਥੋਰ ਵਾਲੀ ਹੈ ਔਰ ਰੇਤ ਵਾਲੀ ਕਹਿ ਨਹੀਂ ਦੋਸਤੋ ਦੇਖ ਕਿਨੋ ਬਸ ਜਿਹੜੀ ਅਸਾਂ ਇਹ ਚੀਜ਼ ਰਹੀ ਹੈ ਨਾ ਇੱਥਾਂ ਉਹ ਅੱਲਾਹ ਪਾਕ ਦੀ ਮਿਹਰਬਾਨੀ ਨਾਲ ਚੰਗੀ ਪੈਦਾਵਾਰ ਜਮਦੀ ਹੈ ਉਸ ਤੋਂ ਇਹ ਕਮਾਨ ਦੀ ਫਸਲ ਲੈ ਕੇ ਨੋ ਇੱਥਾਂ ਇਹ ਕਮਾਨ ਰਾਧਾ ਪਏ ਗੰਨਾ ਰਾਧਾ ਪਾ ਜਾਣੀ ਕਿ ਅਤੇ ਮੈਂ ਕਿ ਇਹ ਵੀ ਆਪਣੇ ਦੋਸਤਾਂ ਨੂੰ ਦਿਖਾ ਕੇ ਨਾ ਗੰਨੇ ਕੋ ਬੰਨਾ ਬਣੇ ਜਾਂ ਨਾ ਬੰਨਾ ਬਣੇ ਇਹ ਪਏ ਕੀ ਆ ਇਹ ਦੋਸਤਾਂ ਨੂੰ ਖਾਸਾ ਅਲਹਮਦੁਲਿਲਾ ਦੋਸਤੋ ਇੱਥੇ ਸਾਡੇ ਇਲਾਕੇ ਵਾਲੇ ਬਹੁਤ ਚੰਗੇ ਹਨ ਅਸੀਂ ਜਿਹੜੇ ਸ਼ਾਇਦ ਬੰਨੋ ਖਾਊ ਪਏ ਸਰ ਕਿਸੇ ਨਹੀਂ ਆਦੇ ਇਹ ਦੋਸਤੋ ਦਿਹਾਤ ਦਾ ਗੰਨਾ ਹੈ ਤੁਸੀਂ ਖਾਣੇ ਦੇ ਅਗਰ ਖਾਣਾ ਹੋਵੇ ਤਾਂ ਕੋਟ ਦੁਆ ਵਜੋ ਗੰਨਾ ਦਰੇ ਇੱਥਾਂ ਜਿਹੜੇ ਭਰਾ ਖਾਣਾ ਹੋਵੇ ਅਤੇ ਹੁਣ ਮੈਂ ਆਪਣੇ ਘਰ ਦੇ ਪਰੋ ਵਾਲਾ ਇਲਾਕਾ ਤੋਂ ਲਿਖਿਆ ਨਾ ਪਿਆ ਪਲੀਜ਼ ਦੋਸਤੋ ਵੀਡੀਓ ਸਕਿਪ ਨਾ ਕਰੇ ਸੋ ਵੀਡੀਓ ਪੂਰੀ ਦੇਖ ਸੋ ਚੰਗੀ ਲੱਗੇ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰੇ ਸੋ ਅਤੇ ਦੋਸਤੋ ਇਹ ਦੇ ਗਿਨੋ ਮੇਰੇ ਘਰ ਦਾ ਜਨੂਬੀ ਇਲਾਕਾ ਹੈ ਅਤੇ ਸਰਸੋਂ ਦੇ ਸਾਗ ਦਾ ਜ਼ੋਰੋ ਸ਼ੋਰ ਨਾਲ ਮੌਸਮ ਹੈ ਅਤੇ ਸਰਮੇ ਤੁਹਾਡੇ ਤਾਂ ਅਗਰ ਕੋਈ ਦੋਸਤ ਸਰਸੋਂ ਦਾ ਖਾਣ ਦਾ ਸਾਗ ਦਾ ਖਾਣ ਦਾ ਸ਼ੌਕੀਨ ਹੋਵੇ ਤਾਂ ਕਮੈਂਟ ਬਾਕਸ ਦੱਸੇ ਸੀ ਅਗਰ ਚਾਹੀਏ ਤਾਂ ਯਾਨੀ ਕਿ ਗਿਣਨਾ ਚਾਹੇ ਸਾਗ ਦਰੇ ਹੈ ਦੋਸਤੋ ਇਹ ਹੀ ਵੇ ਦੇਖ ਬਾਗ ਅੰਬ ਦਾ ਇੱਡੋ ਬੀਆ ਬਾਗ ਅਤੇ ਇਹਦੇ ਵਿੱਚ ਹਾਲੇ ਡੰਗਰਾਂ ਵਾਸਤੇ ਮਵੇਸ਼ੀਆਂ ਵਾਸਤੇ ਘਾਹ ਰਾਧਾ ਪਏ ਦੋਸਤੋ ਮੇਰੇ ਕੋਲ ਹਾਲੇ ਗੰਨਾ ਨਹੀਂ ਮੌਕਾ ਇਹ ਛੋਟਾ ਜਿਹੜਾ ਦੋਸਤੋ ਇਹ ਦੇਖ ਇਹਨੂੰ ਲੀਮੂ ਖੜਾ ਹੋਇਆ ਦੋਸਤੋ ਕਮੈਂਟ ਜ਼ਰੂਰ ਲਿਖ ਸੋ ਤੁਹਾਨੂੰ ਮੇਰਾ ਇਲਾਕਾ ਕਿਵੇਂ ਲੱਗਿਆ ਕਿਹਦਾ VIP ਇਲਾਕਾ ਹੈ ਔਰ ਸਾਰਾ ਸਰਸਬਜ਼ ਇਲਾਕਾ ਅਤੇ ਹੁਣ ਇਹਦਾ ਮੌਸਮ ਮੈਂ ਦੱਸਾਂ ਉਹਦਾ ਗੰਦਮ ਦਾ ਅਤੇ ਹਰ ਪਾਸੋਂ ਸਬਜ਼ਾ ਹੀ ਸਬਜ਼ਾ ਹੈ ਇਹ ਦੇਖ ਤੁਸੀਂ ਦੋਸਤੋ ਇਹ ਸਾਡੇ ਹਮਸਾਏ ਨੇ ਗਾਜਰਾਂ ਇਹਦੇ ਪਰੋ ਗੁੰਗਲੋ ਭਲਾ ਪਰੋ ਕਿਹੜੀ ਸ਼ਾਇਦ ਪਰੋ ਮੇਥਰੀ ਵਗੈਰਾ ਜਿਵੇਂ ਤਰਤੀਬ ਵਾਰ ਸਭ ਚੀਜ਼ਾਂ ਰਾਜਾ ਮੈਂ
गन्ना मेरे को मुक्का नहीं अखीर मेरे को भुकाना पै गया। दसो ये दरख्त दसाओ कि है ये जरा उत्ते में ना पैवे कमेंट से सो घर तो पता हो तो ये सामने जाल केदा है। ये सामने दोस्तों मवेशी का फार्म है। ये सारे हमसाए बड़े था इन डंगर शंगर हैं ते मैं उतना ही पहुंच के लातों को दिखे ना दोस्तों। ये मैं अपने पहले घर अपने घर की वीडियो दिखाई है तुमको भला अपने नाल नाल इलाके भी दिखेना पिया भला दरिया सेम दी इंशाल्लाह दिखे सा मैं और अपने इलाके देहात तो हट के मैं अपने दोस्तों को वो भी वीडियो दिखेना रहे सा। प्लीज तो सा बस मेरे चैनल नाल कनेक्ट रहे जो मेरे चैनल को सब्सक्राइब कर रखना तो इंशाल्लाह मैं इंशाल्लाह चंगे चंगे वीडियो तक दिखे सा और अल्लाह पाक ने चाहा तो दोस्तों देखना इतने मार खड़ा ना देखा इत क्या चीज कुकनी है दोस्तों। ये देखना कुकनी इत पहले कबूतर छाम भी पिया छुआ सारा हमसाया सारा तो दोस्तों इन अंदर कुकनी हैं ये बकरियां बजा खड़े हैं। ये देखना तो ये क्यों है माहौल नाल बकरियां वगैरह बधी खड़े जवान ये देखना इधर तो आपको मैं डंगार दिखावा कुकड़ी शुकड़ी बद खा सो खड़े हैं कुकड़ी बदन ये डंगार हैं वाह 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 वाह। ते सर्दियाँ धाना है बक डंगर है और बिलाला क्या हाल है ठीक है वेले मुंडा कटी पे वाह भाई वाह है इस्लामाबाद दोस्तों सारा ये दोस्त वेले मुंडे के उठे पे कि तो इस्लामाबाद है ना पे हाँ ये तो बहुत फेमस यूट्यूबर है। वाह भाई वाह वेला मुंडा ये मवेशी ने दोस्तों वो है मशीन टोका टोकन वाले टोका टोके ही पाए तो ये दोस्तों कुत्ता ही है। ये राखी कितना कुत्ता बना पाए साढ़े मैं चौधरी का ते बदखाम दें दोस्तो इन नाल वीडियो दा एंड में करना पिया ते ये क्या है दोस्तो ये मैं छोटे भिरा को दसा चलो खेडन दी शाय मैं आप नहीं खेदा मैं अपने भिरा को दसा मैं आखो गई आप खेदे दोस्तों तो मैं इतना याद पिया मैं वीडियो तो एंड करना पिया नहीं दोस्तों नहीं सबर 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 हाल मैं इधर वाला तो दिखा मैं तो कोई इलाका इधर वाला साइड ये देख लो तो दोस्तों सामने तो कुछ दे पाइए एक कश्य सब्जा का है ये देख लो ऐसे तो परिंदे बदान इंदे परो दरिया है ते ये दरिया की वीडियो में बड़े सा दसो द्रेह घर खा गए द्रसर वाले वस्तियां खा गए ये हूँ तो कोई दिसदा पे हूँ डे के घर खड़ा ये खंभे ते परो तीन ढवास छोड़ियन असा ही दू त्रै बारी ढाए चुके हैं सारे घर ढाए चुके हैं दरिया की वजह से ते मैं भी अगली वीडियो देखा कि मेरे चैनल को सब्सक्राइब करे सो तो इंशाल्लाह मेरी अगली वीडियो थोड़ा तक जरूर पहुँची असली वीडियो के थी एंड करना पे हैं ते अगर वीडियो चंगी लगी हो तो लाइक कमेंट जरूर करे सो तो मेरे चैनल को सब्सक्राइब भी करे सो अपना ढेर सारा ख्याल रखा है मैं को इजाज़त अल्लाह हाफिज़।